ਛੋਟੇ-ਛੋਟੇ ਘੁੱਟਾਂ ਦੇ ਵਿੱਚ ਠੰਡਾ ਪਾਣੀ ਪੀਣਾ ਹੀ ਹਿਚਕੀ ਰੋਕਣ ਦਾ ਇੱਕ ਆਸਾਨ ਤਰੀਕਾ ਹੈ। ਇਸ ਤੋਂ ਇਲਾਵਾ ਜੀਭ ਦੇ ਹੇਠਾਂ ਇੱਕ ਚਮਚਾ ਚੀਨੀ ਜਾਂ ਫਿਰ ਸ਼ਹਿਦ ਰੱਖਣ ਦੇ ਨਾਲ ਨਸਾਂ ਨੂੰ ਉਤੇਜਿਤ ਕੀਤਾ ਜਾਂਦਾ ਹੈ, ਜੋ ਹਿਚਕੀ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਸਿਹਤ ਮਾਹਰਾਂ ਦੇ ਅਨੁਸਾਰ ਹਿਚਕੀ ਨੂੰ ਆਮ ਤੌਰ ਤੇ ਇੱਕ ਬਿਮਾਰੀ ਨਹੀਂ ਮੰਨਿਆ ਜਾਂਦਾ, ਪਰ ਕੁਝ ਗੰਭੀਰ ਸਥਿਤੀਆਂ ਦੇ ਵਿੱਚ ਹਿਚਕੀ ਨੂੰ ਇੱਕ ਲੱਛਣ ਵਜੋਂ ਦੇਖਿਆ ਜਾ ਸਕਦਾ ਹੈ। ਇਸ ਲਈ ਜੇਕਰ ਹਿਚਕੀ ਲੰਬੇ ਸਮੇਂ ਤੱਕ ਰਹਿੰਦੀ ਹੈ ਤਾਂ ਇਸ ਨੂੰ ਨਜ਼ਰਅੰਦਾਜ਼ ਨਾ ਕਰੋ। ਲਗਾਤਾਰ ਹਿਚਕੀ ਇੱਕ ਭਿਆਨਕ ਬਿਮਾਰੀ ਦਾ ਸੰਕੇਤ ਹੋ ਸਕਦੀ ਹੈ, ਜਿਸ ਦਾ ਸਮੇਂ ਸਿਰ ਧਿਆਨ ਰੱਖਣ ਦੀ ਵੀ ਲੋੜ ਹੈ।